ਲੋ ਜੀ ਆ ਸਾਈਂ ਨੇ ਬੜੇ ਵੱਡੇ ਸ਼ਿਕਾਰੀ ਇਹ ਆਏ ਨੇ ਜਨਾਬ ਸਿੰਧ ਵਿੱਚੋਂ ਠੀਕ ਹੈ ਜੀ ਨਹੀਂ ਜੀ ਨਹੀਂ ਮੁਰਗਾ ਤੇ ਨਾ ਹੁਣ ਤੁਸੀਂ ਝੂਠੀ ਗੱਲ ਤੇ ਨਾ ਕਰੋ ਇਹਨਾਂ ਜਨਾਬ ਜੰਗਲੀ ਮੁਰਗੇ ਦਾ ਸ਼ਿਕਾਰ ਕੀਤਾ ਜੀ ਇਹ ਸਾਹਮਣੇ ਸਾਰਾ ਜੰਗਲ ਇਹ ਮਾਹਿਰ ਨੇ ਜਨਾਬ ਜੰਗਲੀ ਕੁੱਕੜ ਦੇ ਸ਼ਿਕਾਰ 'ਚ ਅਤੇ ਇਹਨਾਂ ਅੱਜ ਬੜਾ ਵੱਡਾ ਜਿਹੜਾ ਨਾ ਜੰਗਲੀ ਕੁੱਕੜ ਜਿਹੜਾ ਨਾ ਉਹਦਾ ਇਹਨਾਂ ਸ਼ਿਕਾਰ ਕਰਕੇ ਅਤੇ ਆ ਖੰਭ ਛੰਭ ਜਨਾਬ ਲਾ ਕੇ ਸਾਡੀ ਸਪੈਸ਼ਲ ਦਾਵਤ ਇਹਨਾਂ ਕੀਤੀ ਹੈ ਅਸੀਂ ਆਏ ਹਾਂ ਜਨਾਬ ਆਜ਼ਾਦ ਕਸ਼ਮੀਰ ਠੀਕ ਸਾਈਂ ਜੀ ਕਿੰਨਾ ਅਰਸਾ ਹੋ ਗਿਆ ਸ਼ਿਕਾਰ ਖੇਡਦਿਆਂ ਤੁਹਾਨੂੰ 20 ਸਾਲ ਆ ਸਾਈਂ ਨੇ ਜਿਹੜਾ ਬੋਲੀ ਲਾਈ ਸੀ ਉਹਨਾਂ ਇਹ ਜਿਹੜਾ ਤਗੜਾ ਨਾਰੇ ਨਾ ਉਹ ਫੜਨਾ ਵੇਖੋ ਜੀ ਨਾ ਹਾਏ ਹਾਏ ਕਿਆ ਬਾਤ ਹੈ ਇਹ ਸਾਈਂ ਜਨਾਬ ਓਏ ਜ਼ਬਰਦਸਤ ਜਨਾਬ ਹੋ ਗਏ ਐਂਡ ਕਰ ਦਿੱਤਾ ਇਹ ਸਾਈਂ ਜੀ ਕਿਹੜੇ ਵੇਲੇ ਦੀਆਂ ਫਾਈਆਂ ਲਾ ਕੇ ਤੇ ਬੈਠੇ ਇਸ ਤੁਸੀਂ ਸਾਰੀ ਰਾਤ ਹੀ ਚੱਲੀ ਸਾਰੀ ਰਾਤ ਲਓ ਜੀ ਸਾਰੀ ਰਾਤ ਦੇ ਬੈਠੇ ਹਾਂ ਆਖਰਕਾਰ ਜਨਾਬ ਸ਼ਿਕਾਰ ਜਿਹੜਾ ਨਾ ਉਹ ਹੋ ਹੀ ਗਿਆ ਪਹਿਲਾਂ ਤੇ ਚੂਚੇ ਹੀ ਲਾਲ ਕਰਨ ਲਏ ਸਾਂ ਕੋਈ ਸ਼ਹਿਰ ਨਹੀਂ ਫਿਰ ਸਾਈਂ ਨੂੰ ਆਵਾਜ਼ ਆਈ ਹੈ ਤੇ ਫੜਕਣੇ ਦੀ ਫਿਰ ਗਿਆ ਉੱਠ ਕੇ ਇਹਨੇ ਫਿਰ ਜਨਾਬ ਹੈ ਲਿਆਂਦਾ ਥੱਲੇ ਲੱਤਾਂ ਵੀ ਉਹਨੂੰ ਵੀ ਇੰਝ ਫੜੋ ਨਾ ਇੰਝ ਜ਼ਰਾ ਕਿ ਉੱਠ ਕੇ ਇੰਝ ਵਿਖਾਓ ਇੰਝ ਫੜ ਕੇ ਜ਼ਰਾ ਕਿ ਪਿੱਛਾ ਹੋ ਥੋੜ੍ਹੇ ਜਿਹੇ ਅਸੀਂ ਜ਼ੂਮ ਕਰ ਲੈਂਦੇ ਹਾਂ ਉਹ ਬੰਦਾ ਹੱਥ ਨਹੀਂ ਤੁਸੀਂ ਛੱਡਣੇ ਅਤੇ ਇੰਝ ਇੰਝ ਕਰਕੇ ਵਿਖਾਉਣਾ ਦੂਸਰੀ ਸਾਈਡ ਵੀ ਵਾਹ ਵੇ ਵਾਹ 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 ਐਡਾ ਮੁਰਗ ਤੁਸਾਂ ਨਹੀਂ ਜੀ ਵੇਖਿਆ ਹੋਣਾ ਜੰਗਲੀ ਜੀ ਇਹ ਉਹ ਬੰਦਾ ਜਿਹੜਾ ਜੰਗਲੀ ਕੁੱਕੜ ਦਾ ਸ਼ਿਕਾਰ ਕਰਦਾ ਇਲਾਕਾ ਆਜ਼ਾਦ ਕਸ਼ਮੀਰ ਚੌਕੀ ਸਮਾਣੀ ਇਹ ਬੰਦਾ ਜਨਾਬ ਇਹਨੇ ਸਾਡੀ ਦਾਵਤ ਕੀਤੀ ਉਹ ਤੇ ਸਾਡੀ ਗੱਡੀ ਖਲੋਤੀ ਜਨਾਬ ਇਹ ਵੇਖੋ ਇੱਕ ਇੱਕ ਚੀਜ਼ ਜਨਾਬ ਤੁਹਾਨੂੰ ਮੁਰਗ ਦੀ ਨਜ਼ਰ ਆ ਰਹੀ ਇਹ ਉਹ ਬਜ਼ੁਰਗ ਨੇ ਜਨਾਬ ਹੈ ਵੀ ਸਾਨੂੰ ਸ਼ਿਕਾਰ ਦਾ ਸ਼ੌਕ ਹੈ ਸੀ ਮਗਰ ਇਹ ਸ਼ਿਕਾਰ ਅਸਾਂ ਥੋੜ੍ਹਾ ਖਾਧਾ ਆਪਣੀ ਲਾਈਫ 'ਚ ਦੂਸਰੀ ਵਾਰੀ ਅਸੀਂ ਜੰਗਲੀ ਮੁਰਗਾ ਲਗੇ ਹਾਂ ਜੀ ਖਾਣ ਇਹ ਸਾਈਂ ਜੀ ਤੁਸੀਂ ਆਪਣੀ ਜ਼ਿੰਦਗੀ 'ਚ ਕਿੰਨੇ ਕਿਲੋ ਦਾ ਮੁਰਗਾ ਫੜਿਆ ਜੰਗਲੀ 'ਚ 4 ਕਿਲੋ 5 ਕਿਲੋ ਇਹਦਾ ਵਜ਼ਨ ਕਿੰਨਾ ਹੋਣਾ ਜੀ ਇਹਦਾ ਵੀ ਇੰਨਾ ਹੀ ਲਓ ਜੀ ਕਹਾਣੀ ਗਈ ਮੁੱਕ ਅਤੇ ਕਿਲਾ ਗਿਆ ਠੁੱਕ ਜਨਾਬ ਗੱਲ ਇਹ ਵੇ ਅਸੀਂ ਆਏ ਆਜ਼ਾਦ ਕਸ਼ਮੀਰ ਅਸਾਂ ਕੋਈ ਜਨਾਬ ਸੀਲ ਕੁੱਕੜ ਥੱਲਣਾ ਹੱਥ ਚੁੱਕੋ ਜੀ ਠੀਕ ਹੈ ਤੇ ਸਾਈਂ ਕੋ ਮਰਵਾਏ ਨੇ ਝੂਠ ਤੇ ਯਾਰ ਸਾਨੂੰ ਸਾਡੇ ਝੂਠਾਂ ਦੀ ਮਾਫ਼ੀ ਦਿਓ ਮੈਂ ਤੁਹਾਡਾ ਥੋੜ੍ਹਾ ਸ਼ੂਗਰ ਵੀ ਆਈ ਲਾ ਲਈਏ ਜੀ ਵਜ਼ੀਰ ਜੀ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਜੀ ਅੱਜ ਦੀ ਵੀਡੀਓ ਅਤੇ ਅੱਜ ਦਾ ਵਲਾਗ ਕਰਨੇ ਖਤਮ ਸਾਨੂੰ ਦਿਓ ਜਨਾਬ ਇਜਾਜ਼ਤ ਅਤੇ ਅੱਲਾਹ ਤਾਲਾ ਤੁਹਾਨੂੰ ਵੀ ਖੁਸ਼ ਰੱਖੇ ਅਤੇ ਅੱਲਾਹ ਤਾਲਾ ਸਾਨੂੰ ਵੀ ਖੁਸ਼ ਰੱਖੇ ਆਹ ਥੋੜ੍ਹਾ ਸ਼ੂਗਰ ਲਾ ਲਿਆ ਜੀ ਇਹ ਵੇਖੋ ਜੀ ਇਹ ਸੀਲ ਕੁੱਕੜ ਕੋਈ ਜਨਾਬ ਉਹ ਖਾਣ ਲੱਗੇ ਹਾਂ ਇਹਦੇ ਖੰਭ ਲਵਾਏ